ਸ਼ਕਤੀਕਰਨ ਅਤੇ ਸਿੱਖਿਆ ਵਿਭਾਗ ਦੇ ਅਧੀਨ ਯੂਨਾਈਟਿਡ ਸਿੱਖਸ ਅਤੇ ਲੋੜਵੰਦ ਵਿਦਿਆਰਥੀਆਂ ਲਈ ਸਿੱਖਿਆ ਅਤੇ ਔਰਤਾਂ ਅਤੇ ਨੌਜਵਾਨਾਂ ਦੇ ਸ਼ਕਤੀਕਰਨ ਲਈ ਵੱਖ ਵੱਖ ਅਧਿਆਤਮਕ ਕੈਂਪ ਲਗਾਉਂਦੀ ਹੈ। ਸਿੱਖ ਐਡ ਮਾਨਵਤਾਵਾਦੀ ਸਹਾਇਤਾ ਪ੍ਰੋਜੈਕਟ ਦੇ ਤਹਿਤ ਗੈਰ ਸਰਕਾਰੀ ਸੰਗਠਨ ਆਫਤਾਂ ਦੇ ਸਮੇਂ ਲੋਕਾਂ ਨੂੰ ਮਾਨਵਤਾਵਾਦੀ ਸਹਾਇਤਾ ਪ੍ਰਦਾਨ ਕੀਤੀ ਜਾਂਦੀ ਹੈ। ਅੰਤਰਰਾਸ਼ਟਰੀ ਨਾਗਰਿਕ ਅਤੇ ਮਨੁੱਖੀ ਅਧਿਕਾਰਾਂ ਦੀ ਵਕਾਲਤ ਦੁਆਰਾ ਇਹ ਘੱਟ ਗਿਣਤੀ ਨਾਗਰਿਕਾਂ ਦੇ ਮਨੁੱਖੀ ਅਧਿਕਾਰਾਂ ਦੀ ਰੱਖਿਆ ਕਰਦੀ ਹੈ। ਅੱਜ ਜਿਹੜੀ ਯੂਨਾਈਟਿਡ ਸਿੱਖ ਵੱਲੋਂ ਪ੍ਰੈਸ ਕਾਨਫਰੰਸ ਹੋ ਰਹੀ ਹੈ, ਇਹਦੇ ਵਿੱਚ ਆਪਾਂ ਜਿਹੜੇ ਅਫਗਾਨਿਸਤਾਨ ਦੇ ਸਟੂਡੈਂਟਸ ਇਹਨਾਂ ਦੀ ਕੀ ਮਦਦ ਕਰ ਰਹੇ? ਅਸੀਂ ਇਹਨਾਂ ਦੀ ਮਾਇਕ ਮਦਦ ਹੀ ਕਰ ਸਕਦੇ ਹਾਂ ਕਿਉਂਕਿ ਹਾਲੀ ਇਹ ਸਾਰੇ ਸਟੂਡੈਂਟਸ ਨੇ, ਅੱਡ ਅੱਡ ਕਾਲਜਿਸ 'ਚ ਪੜ੍ਹ ਰਹੇ ਨੇ। ਯੂਨਾਈਟਿਡ ਸਿੱਖ ਤਾਂ ਸਿਰਫ ਇੱਕ ਮਾਇਕ ਹੀ ਸਹਾਇਤਾ ਕਰ ਸਕਦੀ ਹੈ ਕਿਉਂਕਿ ਐਗਜੈਕਟ ਕੋਈ ਉਹ ਜਿਹੀ ਚੀਜ਼ ਨਹੀਂ ਹੈਗੀ ਕਿ ਵੀ ਅਸੀਂ ਇਹਨਾਂ ਨੂੰ ਕੱਪੜਾ ਲੱਤਾ ਦੇਣਾ ਹੈ ਲਾਈਕ ਦੈਟ। ਸੋ ਉਹ ਅਸੀਂ ਮਦਦ ਕਰ ਰਹੇ ਹਾਂ ਅਤੇ ਅਸੀਂ ਕਿਉਂਕਿ ਇਹਨਾਂ ਦੇ ਜਿਹੜਾ ਉੱਥੋਂ ਜਿਹੜਾ ਪੈਸਾ ਆਉਂਦਾ ਸੀਗਾ ਅਫਗਾਨਿਸਤਾਨ ਤੋਂ, ਉਹ ਬਿਕੋਜ਼ ਉੱਥੇ ਹਾਲੀ ਗਵਰਨਮੈਂਟ ਇੱਕ ਡਾਮਾਡੋਲ ਜੀ ਹੈਗੀ ਅਤੇ ਬੈਂਕਿੰਗ ਸਿਸਟਮ ਕੋਲੈਪਸ ਹੋ ਗਿਆ ਹੈ ਫਿਲਹਾਲ, ਅਤੇ ਤੁਹਾਨੂੰ ਪਤਾ ਹੀ ਹੈ ਕਿ ਵੀ ਸੈਂਕਸ਼ਨਸ ਵੀ ਲੱਗੀਆਂ ਨੇ ਵਰਲਡਵਾਈਡ। ਸੋ ਉਹਦੇ ਨਾਲ ਜਿਹੜਾ ਹੈਗਾ ਇਹਨਾਂ ਦੀ ਜਿਹੜੀ ਉੱਥੋਂ ਪਹਿਲਾਂ ਇਹਨਾਂ ਦੀ ਸਹਾਇਤਾ ਹੁੰਦੀ ਸੀਗੀ ਇਹਨਾਂ ਦੇ ਫੈਮਿਲੀ ਤੋਂ, ਉਹ ਹੁਣ ਉੱਥੋਂ ਪੈਸੇ ਆਉਣੇ ਇਹਨਾਂ ਦੇ ਬੰਦ ਹੋ ਗਏ ਨੇ। ਸੋ ਇਹਨਾਂ ਨੂੰ ਇਹ ਜਿਹੜੀ ਤਕਲੀਫ ਆ ਰਹੀ ਹੈ ਆਪਣੇ ਸਟੱਡੀਜ਼ ਨੂੰ ਕੰਟੀਨਿਊ ਕਰਨ ਦੇ ਵਿੱਚ, ਉਹਦੇ ਵਿੱਚ ਫਿਰ ਯੂਨਾਈਟਿਡ ਸਿੱਖਸ ਸਮਝਦੀ ਹੈ ਕਿ ਵੀ ਇਲਮ ਤਾਂ ਸਾਡੇ ਲਈ ਤੁਹਾਨੂੰ ਪਤਾ ਹੀ ਹੈ ਕਿ ਬੜੀ ਵੱਡੀ ਚੀਜ਼ ਹੈ, ਅਤੇ ਡੈਫੀਨੇਟਲੀ ਬਟ ਅਸੀਂ ਇਹਨਾਂ ਦੀ ਫਿਰ ਮਦਦ ਕਰਾਂਗੇ ਤਾਂ ਕਿ ਇਹਨਾਂ ਦੀ ਜਿਹੜੀ ਸਟੱਡੀਜ਼ ਹੈ ਉਹਦੇ ਵਿੱਚ ਕੋਈ ਵਿਘਨ ਨਾ ਪਵੇ। ਤੁਸੀਂ ਹੁਣ ਇਹਨਾਂ ਦੀ ਮਤਲਬ ਜਿਹੜੀ ਮੇਨ ਮਦਦ ਕਰ ਰਹੇ ਹੋ ਕਿ ਇਹਨਾਂ ਨੂੰ ਪੈਸੇ ਦੇ ਰਹੇ ਹੋ ਰਿਗਾਰਡਿੰਗ ਕਿ ਵੀ ਹੁਣ ਆਪਣੇ ਜਿਹੜੇ ਖਰਚੇ ਨੋਰਮਲ ਖਰਚੇ ਜਾਂ ਕਿਰਾਇਆ ਕਿਰੂਆ ਦੇਣਾ, ਅਸੀਂ ਉਹ ਕੀ ਕਰ ਰਹੇ ਹੋ? ਹਾਂ, ਅਸੀਂ ਫਿਲਹਾਲ ਇਹਨਾਂ ਨੂੰ ਉਹੀ ਪੈਸੇ ਦੇ ਰਹੇ ਹਾਂ ਅਤੇ ਉਹ ਵੀ ਅਸੀਂ ਇਹਨਾਂ ਦੇ ਜਿਹੜੇ ਲੀਡਰਸ ਨੇ ਉਹਨਾਂ ਨੂੰ ਦੇਣਾ ਹੈ ਕਿਉਂਕਿ ਇਹਨਾਂ ਨੂੰ ਜ਼ਿਆਦਾ ਪਤਾ ਹੈ ਕਿਉਂਕਿ ਸਟੂਡੈਂਟਸ ਕਾਫੀ ਨੇ ਅਤੇ ਉਹਨਾਂ ਵਿੱਚੋਂ ਕੁਛ ਇਹੋ ਜਿਹੇ ਨੇ ਜਿਨ੍ਹਾਂ ਨੂੰ ਬਹੁਤ ਇਮੀਡੀਏਟ ਜਿਹਨੂੰ ਕਹਿੰਦੇ ਨੇ ਲੋੜ ਹੈਗੀ। ਸੋ ਇਹਨਾਂ ਨੂੰ ਉਸ ਚੀਜ਼ ਬਾਰੇ ਜ਼ਿਆਦਾ ਪਤਾ ਹੈ। ਸੋ ਅਸੀਂ ਲੀਡਰਸ ਨੂੰ ਦੇਣੇ ਨੇ ਪੈਸੇ, ਇਹਨਾਂ ਨੇ ਸਾਨੂੰ ਲਿਸਟਾਂ ਤਾਂ ਭੇਜੀਆਂ ਹੋਈਆਂ ਨੇ ਨੋ ਡਾਊਟ, ਪਰ ਉਹ ਜ਼ਿਆਦਾ ਸਮਝਦੇ ਨੇ ਕਿ ਵੀ ਐਕਚੁਅਲੀ ਕਿਹੜੇ ਸਟੂਡੈਂਟ ਨੂੰ। ਹਾਲੀ ਤਾਂ ਇੱਥੇ ਤੁਸੀਂ ਸਿਰਫ ਦੇਖ ਰਹੇ ਹੋ ਕਿ ਇੱਥੇ ਬੰਦੇ ਹੀ ਆਏ ਨੇ, ਬਟ ਕਈ ਇੱਥੇ ਇਹਨਾਂ ਦੇ ਵਿੱਚ ਇਹਨਾਂ ਦੀ ਭੈਣਾਂ ਵੀ ਇੱਥੇ ਪੜ੍ਹਦੀਆਂ ਨੇ, ਇਹਦਾ ਬੀਬੀਆਂ ਵੀ ਇੱਥੇ ਪੜ੍ਹਦੀਆਂ ਨੇ ਅਫਗਾਨ ਗਰਲਸ, ਉਹਨਾਂ ਨੂੰ ਵੀ ਕਈਆਂ ਨੂੰ ਲੋੜ ਹੈਗੀ ਆ ਹੋਣਗੀਆਂ। ਸੋ ਇਹਨਾਂ ਨੂੰ ਪਤਾ ਹੈ ਕਿ ਵੀ ਉਹਨਾਂ ਨੇ ਕਿੱਥੇ ਕਿੱਥੇ ਉਹ ਪੈਸੇ ਵੰਡਣੇ ਨੇ ਆਪਣੀ ਫਰਟਰਨਿਟੀ ਦੇ ਵਿੱਚ ਜਿਹੜੇ ਇਹਨਾਂ ਦੇ ਸਟੂਡੈਂਟਸ ਇਹਨਾਂ ਨਾਲ ਮਿਲੇ ਹੋਏ ਨੇ। ਟੋਟਲ ਪੰਜਾਬ ਦੇ ਵਿੱਚ ਕਿੰਨੇ ਕੁ ਅਫਗਾਨਿਸਤਾਨ ਦੇ ਸਟੂਡੈਂਟਸ ਹੈਗੇ ਜੀ? ਦੇਖੋ ਜੀ, ਮੈਂ ਤਾਂ ਸਮਝਦਾ ਸੀਗਾ, ਅੱਜ ਸਵੇਰ ਤੱਕ ਮੈਂ ਸਮਝਦਾ ਸੀਗਾ ਜਿਹੜੀ ਇਹਨਾਂ ਨੇ ਲਿਸਟ ਸਾਨੂੰ ਦਿੱਤੀ ਸੀਗੀ ਉਹ ਤਕਰੀਬਨ ਅਸੀਂ ਹਮੇਸ਼ਾ 250 ਦੀ ਗੱਲ ਕਰਦੇ ਸੀਗੇ, ਪਰ ਅੱਜ ਜਦੋਂ ਮੈਂ ਫਾਈਨੈਂਸ ਮਿਨਿਸਟਰ ਸਾਹਿਬ ਨਾਲ ਗੱਲ ਕੀਤੀ ਸਵੇਰੇ ਇਸ ਚੀਜ਼ ਬਾਰੇ ਹੀ, ਉਹਨਾਂ ਨੇ ਮੈਨੂੰ ਦੱਸਿਆ ਕਿ ਜਿਹੜੀ ਉਹਨਾਂ ਦੀ ਇਨਫੋਰਮੇਸ਼ਨ ਮਿਲੀ ਹੈ ਫਰੋਮ ਦੀ ਪ੍ਰਿੰਸੀਪਲ ਸੈਕਟਰੀ ਹਾਇਰ ਐਜੂਕੇਸ਼ਨ, ਉਹਨਾਂ ਦੇ ਮੁਤਾਬਕ ਤਕਰੀਬਨ 800 ਤੋਂ 1000 ਸਟੂਡੈਂਟ ਵੀ ਪੰਜਾਬ 'ਚ ਅਕੋਰਡਿੰਗ ਟੂ ਹਿਮ, ਔਰ ਆਈ ਡੋ ਨੋਟ ਨੋ ਕਿ ਇਤਨੇ ਹੈ ਕਿ ਨਹੀਂ, ਬਟ ਹੀ ਫੀਲਸ ਕਿ ਵੀ ਇੰਨੇ ਹੈਗੇ। ਬਟ ਉਹਨਾਂ ਨੇ ਕਿਹਾ ਕੋਈ ਘਬਰਾਉਣ ਦੀ ਗੱਲ ਨਹੀਂ, ਇਹਨਾਂ ਨੂੰ ਉਹਨਾਂ ਨੇ ਕਿਹਾ ਕਿ ਤੁਸੀਂ 250 ਭਾਵੇਂ ਤੁਸੀਂ ਭਾਵੇਂ 1000 ਵੀ ਹੋ, ਪੰਜਾਬ ਸਰਕਾਰ ਤੁਹਾਡੀ ਜਿਹੜੀ ਆ ਆਪਣੀ ਤੁਹਾਡੀ ਜਿਹੜੀ ਸਹਾਇਤਾ ਦੇ ਵਿੱਚ ਤਾਂ ਵੀ ਖੜੇਗੀ, ਦੇਰ ਇਜ਼ ਨੋ ਪ੍ਰੋਬਲਮ ਈਵਨ ਇਫ 1000।